ਆ 20 ਤਰੀਕ ਨੂੰ ਰੇਲ ਰੋਕੋ ਵਾ ਸਾਡਾ ਮੰਗਾ ਲੈ ਕੇ ਪੰਜਾਬ ਦੀਆਂ ਨੂੰ ਅਗਲੀ ਫਿਰ ਬਣਾਵਾਂਗੇ ਬਹਿ ਕੇ ਤਿੰਨ ਖੇਤੀ ਕਾਨੂੰਨ ਰੱਦ ਜ਼ਰੂਰ ਹੋ ਗਿਆ ਪਰ ਸਾਡੀ ਲੜਾਈ ਹੈ ਜੀ ਉੱਥੇ ਕਾਰਪੋਰੇਟਾਂ ਦੇ ਨਾਲ ਇਹ ਜਿਹੜੀ ਆਗਮ ਜਮਾਤ ਇੱਥੋਂ ਦੀ ਜਿਹੜੀ ਕਿਸਾਨੀ ਕਿੱਤਾ ਤਬਾਹ ਕਰਦੇ ਤੁੱਲੀ ਹੋਈ ਆ ਉਹ MSP ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਲਾ ਵਾ ਬਾਕੀ ਸਾਡੇ ਮਸਲੇ ਸਾਰੇ ਰਹਿ ਰਹੇ ਆ ਉਹਨਾਂ ਮਸਲਿਆਂ ਵਾਸਤੇ ਆਉਣ ਵਾਲਾ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਊਗਾ ਦਿੱਲੀ ਕਿਸਾਨੀ ਅੰਦੋਲਨ ਫਤਿਹ ਹੋਣ ਤੋਂ ਬਾਅਦ ਪੰਜਾਬ ਦੀ ਵਾਰੀ ਸਾਰੀਆਂ ਹੀ ਜਥੇਬੰਦੀਆਂ ਦਾ ਇਹੀ ਬਿਆਨ ਆ ਰਿਹਾ ਹੁਣ ਦਿੱਲੀ ਤੋਂ ਅੰਮ੍ਰਿਤਸਰ ਪਹੁੰਚੇ ਕਿਸਾਨ ਆਗੂ ਸਵਰਨ ਸਿੰਘ ਪੰਦੇਰ ਨੇ ਕਿਹਾ ਕਿ ਉਹ 20 ਤਰੀਕ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੇਲ ਰੋਕੋ ਅੰਦੋਲਨ ਕਰਨਗੇ ਇਸ ਦੇ ਨਾਲ ਹੀ ਕਿਸਾਨ ਆਗੂ ਪੰਦੇਰ ਦੇ ਨਾਲ ਕਈ ਹੋਰ ਕਿਸਾਨ ਆਗੂ ਵੀ ਮੌਜੂਦ ਸਨ ਇਹਨਾਂ ਦਾ ਮਹਾਨ ਅੰਦੋਲਨ ਹੈ ਉਹਦੀ ਮਹਾਨ ਜਿੱਤ ਹੈ ਇਹ ਲੋਕਾਂ ਦੀ ਜਿੱਤ ਆ ਤੇ ਇਸ ਕਰਕੇ ਸਾਰੇ ਸੰਸਾਰ ਦੇਸ਼ ਤੇ ਪੰਜਾਬ ਨੂੰ ਵਧਾਈ ਹੋਵੇ ਜਿੱਦਾਂ ਉਹਨਾਂ ਪਿਆਰ ਦਿੱਤਾ ਜਿਵੇਂ ਅੰਦੋਲਨ ਲੜਿਆ ਗਿਆ ਅਰੇ ਇਹ ਤੋਂ ਹੁਣ ਸਾਨੂੰ ਸਿੱਖਿਆ ਲੈ ਕੇ ਰਹਿੰਦੇ ਕਾਰਜਾਂ ਵਾਸਤੇ ਵੀ ਇਸੇ ਤਰੀਕੇ ਨਾਲ ਜੁਟਣਾ ਚਾਹੀਦਾ ਵਾ ਆ 20 ਤਰੀਕ ਨੂੰ ਰੇਲ ਰੋਕੋ ਵਾ ਸਾਡਾ ਮੰਗਾਂ ਲੈ ਕੇ ਪੰਜਾਬ ਦੀਆਂ ਨੂੰ ਅਗਲੀ ਫਿਰ ਬਣਾਵਾਂਗੇ ਬਹਿ ਕੇ ਜਿਨ੍ਹਾਂ ਦੇ ਮਗਰ ਲੋਕ ਹੈਗੇ ਸਾਰੀਆਂ ਔਂਕੜਾਂ ਲੰਘ ਜਾਂਦੇ ਲੋਕਾਂ ਤੋਂ ਵੱਡੀਆਂ ਕੋਈ ਸਰਕਾਰਾਂ ਨਹੀਂ ਹੁੰਦੀਆਂ 14 ਮਹੀਨੇ ਦੀ ਲਗਾਤਾਰ ਲੜਾਈ ਤੋਂ ਬਾਅਦ ਜਿੱਤ ਮਿਲੀ ਹੈ ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ ਕੀ ਕਹਿਣਾ ਚਾਹੋਗੇ ਦੇਖੋ ਜੀ ਇਹ ਜਿਹੜਾ ਸੰਘਰਸ਼ ਸੀਗਾ ਇਹ ਸਾਰੇ ਲੋਕਾਂ ਦਾ ਸੰਘਰਸ਼ ਸੀ ਸਾਡੀ ਜਿਹੜੀ ਆ ਇਹ ਜਿਨਸਾਂ ਦਾ ਖੇਤੀ ਦਾ ਸਾਰਾ ਕੁਝ ਕਿਸਾਨੀ ਦੇ ਮੁੱਦੇ ਸੀ ਆਮ ਲੋਕਾਂ ਦੀ ਰੋਜ਼ੀ ਰੋਟੀ ਦਾ ਸਵਾਲ ਸੀ ਸਾਡੀ ਨਸਲਾਂ ਫਸਲਾਂ ਦੀ ਲੜਾਈ ਸੀ ਜਿਹੜੀ ਲਗਾਤਾਰ ਅਸੀਂ ਲੜ ਕੇ ਅੱਜ ਲੋਕਾਂ ਦੇ ਸਹਿਯੋਗ ਨਾਲ ਪੂਰੇ ਮੀਡੀਆ ਦੇ ਸਹਿਯੋਗ ਨਾਲ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਆ ਇਸ ਕਰਕੇ ਪੂਰੀ ਦੁਨੀਆ ਦੇ ਲੋਕ ਜਿਹੜੇ ਬਰਾਬਰ ਦੇ ਵਿੱਚ ਜ਼ਿੰਮੇਵਾਰ ਆ ਉਨੀ ਜ਼ਿੰਮੇਵਾਰੀ ਜਿਹੜੀ ਆ ਜਿੰਨਾ ਹਿੱਸਾ ਪਾਇਆ ਮੀਡੀਆ ਦਾ ਵੀ ਆ ਸਾਰੇ ਲੋਕਾਂ ਦਾ ਜਿਹੜਾ ਅੱਜ ਮੋਦੀ ਨੂੰ ਹਰਾ ਕੇ ਅਸੀਂ ਜਿਹੜਾ ਵਾ ਜਿੱਤ ਪ੍ਰਾਪਤ ਕਰਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਜਿਹੜਾ ਵਾ ਅਸੀਂ ਨਤਮਸਤਕ ਹੋ ਜਾਏ ਸ਼ੁਕਰਾਨਾ ਕਰਨ ਜਿਹੜਾ ਵਾ ਉਹ ਜਾ ਰਹੇ ਹਾਂ ਜਿਹੜਾ ਮੋਦੀ ਜਿਹੜਾ ਵਾ ਲਗਾਤਾਰ ਇਹ ਕਹਿ ਰਿਹਾ ਸੀ ਮੇਰੀ 56 ਇੰਚ ਦੀ ਛਾਤੀ ਆ ਅਤੇ ਮੋਦੀ ਹੱਥੋਂ ਮੁਮਕਿਨ ਹੈ ਉਹਨੂੰ ਹਰਾ ਕੇ ਅੱਜ ਲੋਕਾਂ ਨੇ ਜਿੱਤ ਪ੍ਰਾਪਤ ਕੀਤੀ ਇੱਥੋਂ ਸਾਬਤ ਹੁੰਦਾ ਵੀ ਲੋਕ ਵੱਡੇ ਆ ਸਰਕਾਰਾਂ ਵੱਡੀਆਂ ਨਹੀਂ ਆਉਂਦੀਆਂ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਕਿ ਲੋਕਾਂ ਨੂੰ ਪਹਿਲਾਂ ਜਿਹੜਾ ਉਹ ਫਿੱਟ ਬਹਿੰਦਾ ਕਿ ਨਹੀਂ ਬਹਿੰਦਾ ਕਦੇ ਵੀ ਜਿਹੜੀਆਂ ਸਰਕਾਰਾਂ ਦੇ ਇਹੋ ਜਿਹੇ ਫੈਸਲੇ ਲੋਕ ਜਿਹੜੇ ਆ ਚੱਲਦੇ ਨਹੀਂ ਬਾਈ ਬਹੁਤ ਮਿਹਨਤ ਕੀਤੀ ਹੈ ਕਿਉਂਕਿ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਹੀ ਇਸ ਦੀ ਸ਼ੁਰੂਆਤ ਕੀਤੀ ਸੀ ਹੁਣ ਲੋਕਾਂ ਦਾ ਇੱਕ ਸਵਾਲ ਜ਼ਰੂਰ ਹੈ ਮਨ ਦੇ ਵਿੱਚ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਚੋਣਾਂ ਲੜੇਗੀ ਜਾਂ ਫਿਰ ਕਿਸੇ ਪਾਰਟੀ ਨੂੰ ਸਪੋਰਟ ਕਰੇਗੀ ਬਿਲਕੁਲ ਜੀ ਸਾਡੀ ਜਥੇਬੰਦੀ ਨਾ ਤੇ ਚੋਣਾਂ ਲੜਦੀ ਆ ਨਾ ਅਸੀਂ ਕਿਸੇ ਦੀ ਸਪੋਰਟ ਕਰਦੀ ਆ ਜੇ ਮੋਰਚਾ ਜਿੱਤਿਆ ਤੇ ਲੋਕਾਂ ਦੇ ਸਹਿਯੋਗ ਨਾਲ ਜਿੱਤਿਆ ਬਲਬੂਤੇ ਜਿੱਤਿਆ ਸਾਡੇ ਵਾਸਤੇ ਸਿਰਫ ਸੰਘਰਸ਼ ਆ ਸੰਘਰਸ਼ਾਂ ਦੇ ਟੇਕ ਆ ਬਿਲਕੁਲ ਅਸੀਂ ਚੋਣਾਂ ਤੇ ਵਿਸ਼ਵਾਸ ਨਹੀਂ ਰੱਖਦੇ 75 ਸਾਲਾਂ ਤੋਂ ਚੋਣਾਂ ਦੇ ਵਿੱਚ ਉਲਝਾ ਕੇ ਸਾਨੂੰ ਜਿਹੜਾ ਲੁੱਟਿਆ ਜਾ ਰਿਹਾ ਪੰਨੂ ਸਾਹਿਬ ਕੀ ਕਹਿਣਾ ਚਾਹੋਗੇ ਦਿੱਲੀ ਮੋਰਚਾ ਫਤਿਹ ਕਰਕੇ ਵਾਪਸ ਅੱਜ ਭਰਵਾ ਸਵਾਗਤ ਕੀਤਾ ਜਾ ਰਿਹਾ ਹਾਂ ਜੋ ਦਿੱਲੀ ਮੋਰਚੇ ਦੀ ਇਤਿਹਾਸਕ ਜਿੱਤਾਂ ਇਤਿਹਾਸਕ ਮੋਰਚਾ ਸੀ ਇਹਦੀ ਜੋ ਲੋਕਾਂ ਨੇ ਜਿੰਨਾ ਸ਼ਾਨਦਾਰ ਸਵਾਗਤ ਕੀਤਾ ਇਹ ਲਾਮਸਾਲ ਆ ਇਹ ਬਿਲਕੁਲ ਲਾਮਸਾਲ ਆ ਅਸੀਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਨਾਲ ਇਹਨਾਂ ਨੂੰ ਇਹ ਵੀ ਕਹਿੰਦੇ ਹਾਂ ਵੀ ਤਿੰਨ ਖੇਤੀ ਕਾਨੂੰਨ ਤਾਂ ਰੱਦ ਹੋ ਗਏ ਤਿੰਨ ਖੇਤੀ ਕਾਨੂੰਨ ਰੱਦ ਜ਼ਰੂਰ ਹੋ ਗਿਆ ਪਰ ਸਾਡੀ ਲੜਾਈ ਹੈ ਜੀ ਉੱਥੇ ਕਾਰਪੋਰੇਟਾਂ ਦੇ ਨਾਲ ਇਹ ਜਿਹੜੀ ਆਗਮ ਜਮਾਤ ਇੱਥੋਂ ਦੀ ਜਿਹੜੀ ਕਿਸਾਨੀ ਕਿੱਤਾ ਤਬਾਹ ਕਰਦੇ ਤੁੱਲੀ ਹੋਈ ਆ ਉਹ MSP ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਲਾ ਵਾ ਬਾਕੀ ਸਾਡੇ ਮਸਲੇ ਸਾਰੇ ਰਹਿ ਰਹੇ ਆ ਉਹਨਾਂ ਮਸਲਿਆਂ ਵਾਸਤੇ ਆਉਣ ਵਾਲਾ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਊਗਾ ਤੇ ਤੇਜ਼ ਕਰੀਏ ਲੋਕੀ ਅਮੀਰ ਜੀ ਰੋਕ ਜਾ ਲੋਕੀ ਕਹਿੰਦੇ ਖਲੋ ਜਾ ਇੱਕ ਮਿੰਟ ਲੋਕੀ ਕਹਿੰਦੇ ਆ ਕਿ ਕੀ ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਉਣ ਵਾਲੇ ਵਿਧਾਨ ਸਭਾ ਚੋਣ ਲੜੇਗੀ ਜਾਂ ਕਿਸ ਪਾਰਟੀ ਨੂੰ ਸਪੋਰਟ ਕੀਤਾ ਬਿਲਕੁਲ ਨਾ ਕੋਈ ਚੋਣ ਲੜੇਗੀ ਨਾ ਹੈ ਕਦੀ ਚੋਣ ਲੜੀ 25 ਸਾਲ ਹੋ ਗਏ ਆ ਅਸੀਂ ਜਿਹੜਾ ਵਾ ਇਹ ਸਾਨੂੰ ਇਸ ਵੋਟਾਂ ਵਾਲੇ ਪ੍ਰਬੰਧ 'ਚ ਬਿਲਕੁਲ ਵਿਸ਼ਵਾਸ ਨਹੀਂ ਹੈਗਾ ਅਸੀਂ ਜਿਹੜਾ ਵਾ ਸਰਕਾਰਾਂ ਨਾਲ ਸੰਘਰਸ਼ ਕਰਾਂਗੇ ਆਪਣੇ ਲੋਕਾਂ ਦੇ ਨਾਲ ਰਵਾਂਗੇ ਬਿਲਕੁਲ ਵੋਟਾਂ ਆਖਾਂਗੇ ਨਹੀਂ ਕਿਸੇ ਦੀਆਂ ਵੋਟਾਂ ਕਵਾਂਗੇ ਨਹੀਂ ਦੱਸ ਦਈਏ ਕਿ ਇਹ ਅੰਦੋਲਨ ਦੇ ਏਕੇ ਅਤੇ ਸਬਰ ਦੀ ਇਤਿਹਾਸਕ ਜਿੱਤ ਸੀ ਜਿਸਨੇ ਮੋਦੀ ਦੀ ਹਕੂਮਤ ਦਾ ਹੰਕਾਰ ਤੋੜ ਦਿੱਤਾ ਹਰਜੀਤ ਗਰੇਵਾਲ ਦੀ ਰਿਪੋਰਟ D5 ਚੈਨਲ ਪੰਜਾਬੀ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ
देखना ना भुलना साडा खास प्रोग्राम गुरबाणी ज्ञान एतवार सवेरे 7 तों 8 बजे तक D5 चैनल पंजाबी ते। की हुंदी है जमाबंदी, किवें बनदी है वसीयत, जमीन जायदाद दे हर मसले ते करांगे चर्चा। देखना ना भुलना साडा खास प्रोग्राम नायब तहसीलदार.com कानून जायदाद दा।